ਕੁੜੀਆਂ ਦੇ ਸਰਕਾਰੀ ਕਾਲਜ ਦੇ ਵਿੱਚ 2 ਦਿਨ ਐਕਸਪੋ ਦਾ ਪ੍ਰਬੰਧ ਵੀ ਕੀਤਾ ਗਿਆ। ਇਹ ਵੀ ਦੱਸ ਦਈਏ ਕਿ ਅੱਜ ਤੋਂ ਸ਼ੁਰੂ ਹੋਇਆ ਇਸ ਐਕਸਪੋ ਦੇ ਵਿੱਚ ਪੰਜਾਬ ਦੇ ਵੱਖ-ਵੱਖ ਕਾਲਜਿਸ ਤੋਂ ਵਿਦਿਆਰਥੀ ਪਹੁੰਚੇ ਹੋਏ ਨੇ। ਵੱਖ-ਵੱਖ ਕੋਰਸਾਂ ਦੇ ਬਾਰੇ ਜਾਣਕਾਰੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਪ੍ਰਬੰਧਕਾਂ ਦੇ ਮੁਤਾਬਿਕ ਪਹਿਲੇ ਦਿਨ ਕਰੀਬ 5000 ਤੋਂ ਵੀ ਜ਼ਿਆਦਾ ਵਿਦਿਆਰਥੀ ਇਸ ਖਾਸ ਮੌਕੇ ਤੇ ਜਾਣਕਾਰੀ ਹਾਸਲ ਕਰਨ ਦੇ ਲਈ ਪਹੁੰਚ ਚੁੱਕੇ ਨੇ। ਐਕਸਪੋ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ ਗੁਰੂ ਨਾਨਕ ਗਰੁੱਪ ਆਫ ਕਾਲਜ ਦੇ ਪ੍ਰਬੰਧਕ ਡਾਕਟਰ ਬਲਵਿੰਦਰ ਦੇ ਮੁਤਾਬਿਕ ਵਿਦਿਆਰਥੀਆਂ ਨੂੰ ਵਧੀਆ ਭਵਿੱਖ ਦੇ ਲਈ ਜਾਗਰੂਕ ਕੀਤਾ ਜਾ ਰਿਹਾ ਹੈ। ਸਾਡੇ ਯੂਨੀਵਰਸਲ ਐਜੂਕੇਸ਼ਨ ਐਕਸਪੋ ਦਾ ਫਸਟ ਡੇ ਹੈ ਔਰ ਵੀ ਆਰ ਵੈਰੀ ਗਲੈਡ ਕਿ ਸਾਡੇ ਕੋਲ ਫਰਮ ਨਾਰਥ ਇੰਡੀਆ ਸਿੰਬੋਸਿਸ ਐਮਿਟੀ ਯੂਨੀਵਰਸਿਟੀ ਗੁਲਜ਼ਾਰ ਗਰੁੱਪ ਆਫ ਕਾਲਜਿਸ ਔਰ ਜਲੰਧਰ ਤੋਂ ਡੇਵਿਡ ਕਾਲਜ बहुत सारिया कॉलेजेस एंड यूनिवर्सिटीज साडे कोल पार्टिसिपेट कर चुके ने और इवन वी थैंक गॉड फॉर द फुटफॉल ऑफ द स्टूडेंट्स एक्सपैक्टेड साडे स्टूडेंट्स बहुत ज़्यादा ने ते यूनिवर्सल एजुकेशन एक्सपो वर्ल्ड जिहड़ा है आने वाले टाइम विच 2 दिनों दे विच मैनूं लगदा है कि यूनिवर्सिटीज जिन्हां ने पार्टिसिपेट किया है कॉलेजेस और इमीग्रेशन ओवरसीज अब्रॉड एजुकेशन और प्लस जिहड़े